सारिया संगत जहां पहला तो सारे का दिलों धन्यवाद। तुसी पंजाब के हकों लिए संघर्ष करने वाले और सिंह क्योंकि जो गल चलती है बंदी सिंह याद कराने की तो पहला सवाल साढ़े मन च आना चाहिए जोड़ा नहीं आता वो सवाल है कि बंदी सिंह जेल च गए क्यों और सिंह शांति रखो दो मिनट की गल है पर्दा चक चक दो। सो पहला सवाल जो चाहिए बंदी सिंह बंदी बने क्यों क्यों उन्होंने जिंदगी छड़ के चंगी भाई सुख आराम दी कोई पुलिस की नौकरी करता किसी की चंगी भाई पैरी से घर बार अपनी जिंदगी छड़ के सुख आराम छड़ के उन्होंने जेल च क्यों जाना पिया सवाल इतने खड़ा है जो आप ये गल कहने बंदी सिंह हा करो पर उस तो पहले गल सोचनी चाहिए है जिस कारण करके जिस मकसद करके बंदी सिंह अंदर गए ने कि वह मकसद पूरा हो गया जे नहीं होया तो फिर बंदी सिंह रिहा होकर भी कर लगे सवाल असं सोचते नहीं बंदी सिंह कल भाई तारे की भाई जगतार सिंह तारे की भाई भरू की एक चिट्ठी आई जी बहुत अहम है जी गल आई है सारी कौम गल सोचने की लड़ है भाई तारे हम आख्या जिस मकसद करके पंजाब करके पंजाब की आजादी करके अस अंदर गए सो जो मकसद नहीं पूरा होता समझौता करके अस बाहर नहीं आना समझौता करके वो कहते बाहर नहीं आना यह वैसे भी जेडे पुराने ने बंदी सिंह अज उन्होंने छुड़ाने का संघर्ष कर रहे हैं कल जे अज तार रहे हैं चाहे वह जग्गी जोल वर्ग के नौजवान ने मैं अफसोस है इतने बहुत घट वोट ने जग्गी जोल जेडे साडे नौजवान पिछले पंद्रह साल चुक के इन्होंने जवाबा ला के अंदर किए ने उन्होंने संघर्ष भी असं बराबर कर रहे ना बंदी सिंह साडे वो कोई शौक नहीं सी उन्होंने जेल जान का जेड़ा हिंदुस्तान का कानून जिस कानून छिके टंगे हिंदुस्तान ने पहला साडा पानी लुटिया साडा पंजाबी बोलते लागे लेने उसके खिलाफ संघर्ष होया धर्म युद्ध मोर्चा लगा धर्म युद्ध मोर्चे के आनंदपुर के मते की गल हुई है फैडरल ढांचे की गल हुई है उस आनंदपुर के मते के खिलाफ हिंदुस्तान की हुकूमत इस देश की बहुगिनती ने वक्तवादी मता किया इस करके इन्होंने रैलियां कीतियां रैलियां कर करके सरकार ने यह गल आखी कि तुसीं पंजाब च फौज भेजो पंजाब दे विच फौज चढ़ के दरबार साहिब दे उत्ते आतंकवादियों दा खात्मा करो यह गल कहिंदे ने रैलियां कर करके सो जिहड़े सानूं आतंकवादी कहिंदे सन जिन्हां ने साडे तख्त दे उत्ते टैंकां चाढ़ के तोपां चाढ़ के उत्थे छोटे छोटे बच्चे शहीद करके साडे सिर ते भाजी चाढ़ी है जिन्हां दिल्ली दे विच सिखां दा कतलेआम सिखो एक गल समझ लीए जिन्होंने दिल्ली दी सड़कों से साडियां धीआं भैणां दी बेइज्जती की जिन्होंने साडा कतलेआम कीता जे उन्हां कोल कहिंदे आ वी बंदी सिंह रिहा कर दिओ उन्हां नहीं करने ते ध्यान ना खोलो जिकारे ना छड्डो वाले सो सवाल इत्थे आण के खड़ा है कि असीं अज इत्थे इकट्ठे होए हां गुरु ग्रंथ साहिब महाराज दी बेइज्जती ते बंदी सिंघां दी रिहाई वास्ते पर एक गल अपने आप में पूछ के वेखो कि जे ना साडे ते जुल्म हुंदा ना साडे बंदियां नू जिहड़े नौकरियां ते लगे सन शांति रखो वे शांति कोई गल नहीं ते जे ना साडे बंदियां नू हथियार चुकणे पैंदे ना साडे सिंघां नू घरों घर होना पैंदा ना बेंता बुजड़ जालम बन के को को के साडी नौजवानी मारदा ना भाई तारे होणा नू भाई हवारे होणा नू ना भाई राजवाणे होणा नू एक कानून हाथ लेना पैंदा ते उहनू सोधना पैंदा जे सोधना पिया क्यों क्योंकि अपना संविधान जिहड़ा इहनां दा है ਉਹ ਕਹਿੰਦਾ ਵੀ ਤੁਸੀਂ ਝੂਠੇ ਮੁਕਾਬਲੇ ਨਹੀਂ ਬਣਾ ਸਕਦੇ ਤੁਸੀਂ ਹਰ ਮੁਜਰਮ ਨੂੰ ਕੋਰਟ ਪੇਸ਼ ਕਰਨਾ ਪਰ ਇਹਨਾਂ ਨੇ ਆਪਣੇ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਲੱਖਾਂ ਸਿੱਖ ਨੌਜਵਾਨਾਂ ਦਾ ਧਾਨ ਕੀਤਾ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਸਿੱਖਾਂ ਦੇ ਜਿਨ੍ਹਾਂ ਬਿਆਨਤੇ ਨੂੰ ਨੱਥ ਪਾਉਣ ਲਈ ਭਾਈ ਦਲਾਵਰ ਸਿੰਘ ਵਰਗਿਆਂ ਨੇ ਆਪਣੇ ਲੱਕ ਨਾਲ ਬੰਬ ਬੰਨ ਕੇ ਸ਼ਹੀਦੀ ਦਿੱਤੀ ਹੈ ਨਹੀਂ ਤੇ ਅੱਜ ਹੋ ਸਕਦਾ ਜਿੰਨਿਆਂ ਨੌਜਵਾਨ ਬੈਠੇ ਸਾਡੇ ਮਾਂ ਪਿਓ ਹੀ ਨਾ ਹੁੰਦੇ ਤੇ ਅਸੀਂ ਕਿੱਥੋਂ ਪੈਦਾ ਹੋਣਾ ਸਾਨੂੰ ਇਹ ਗੱਲ ਸੋਚਣ ਲਈ ਖਾਲਸਾ ਜੀ ਮਜਬੂਰ ਹੋਣਾ ਪੈਣਾ ਹੈ।
ਉਹ ਗੱਲ ਹੈ ਵੀ ਇਹ ਚੱਕਰ ਕਿੰਨਾ ਕੁ ਚਿਰ ਘੁੰਮੂ ਸਾਡੇ ਬੰਦੇ ਚੱਕੇ ਜਾਣਗੇ ਸਾਡੇ ਤੇ ਜ਼ੁਲਮ ਹੋਊ ਸਾਡੇ ਬੰਦੇ ਉਸ ਜ਼ੁਲਮ ਦਾ ਅਦਾਲਤਾਂ ਇਨਸਾਫ ਨਾ ਕਰਨਗੀਆਂ ਸਾਡੇ ਬੰਦੇ ਉਸ ਦਾ ਇਨਸਾਫ ਕਰਨਗੇ ਉਹਨਾਂ ਨੂੰ ਕੈਦ ਹੋਊ ਜਾਂ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਕੈਦ ਹੋਊ ਅਸੀਂ ਉਹਨਾਂ ਨੂੰ ਛਡਾਉਣ ਲਈ ਮੋਰਚੇ ਲਾਵਾਂਗੇ ਧਰਨੇ ਲਾਵਾਂਗੇ ਤੇ ਇੱਥੇ ਧਰਨਿਆਂ ਮੋਰਚਿਆਂ ਦੇ ਵਿੱਚ ਫਿਰ ਸਾਡੇ ਬੰਦੇ ਚੁੱਕੇ ਜਾਣਗੇ ਫਿਰ ਉਹਨਾਂ ਨੂੰ ਛਡਾਉਣ ਲਈ ਮੋਰਚੇ ਲਾਵਾਂਗੇ ਬਰਗਾੜੀ ਦੇ ਵਿੱਚ ਇਹੋ ਕੁਝ ਵਾਪਰਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਉਸ ਬੇਅਦਬੀ ਦੇ ਇਨਸਾਫ ਲਈ ਸਿੱਖ ਛੜਕ ਦੇ ਬੈਠੇ ਉਹਨਾਂ ਬੈਠੇ ਸਿੱਖਾਂ ਦੇ ਉੱਤੇ ਗੋਲੀ ਚਲਾ ਕੇ ਦੋ ਸਿੱਖ ਸ਼ਹੀਦ ਕਰ ਦਿੱਤੇ ਅੱਜ ਉਹਨਾਂ ਦੋਵਾਂ ਸਿੱਖਾਂ ਦੇ ਇਨਸਾਫ ਵਾਸਤੇ ਇੱਕ ਵੱਖਰਾ ਮੋਰਚਾ ਲੱਗਾ ਹੁਣ ਦੱਸੋ ਮੈਨੂੰ ਇਸ ਚੱਕਰ ਚੋਂ ਨਿਕਲਣਾ ਕਿਵੇਂ ਆ ਇਹ ਚੱਕਰ ਜਦੋਂ ਸਾਰੀਆਂ ਤੰਦਾਂ ਫਰੋਲਦੇ ਆਪਾਂ ਅਖੀਰ ਨੂੰ ਜਾ ਕੇ ਗੱਲ ਗੁਲਾਮੀ ਤੇ ਜੁੜ ਜਾਂਦੀ ਹੈ ਅਸੀਂ ਗੁਲਾਮ ਆ ਤੇ ਗੁਲਾਮਾਂ ਦੀ ਕੌਮ ਦੇ ਨਾਲ ਇਹ ਵਤੀਰਾ ਆਮ ਗੱਲ ਹੈ ਇਹ ਨਾ ਸੋਚਿਆ ਕਰੋ ਜੇ ਸਾਡੇ ਕੋਲ ਕੋਠੀਆਂ ਆ ਗਈਆਂ ਘਰ ਆ ਗਏ ਤੇ ਕਾਰਾਂ ਆ ਗਈਆਂ ਤੇ ਅਸੀਂ ਗੁਲਾਮ ਨਹੀਂ ਰਹੇ ਗੁਲਾਮੀ ਆਰਥਿਕਤਾ ਤੇ ਨਹੀਂ ਟਿਕੀ ਦਿੱਲੀ ਦੇ ਸਿੱਖ ਜਿਹੜੇ ਬੜੇ ਧਨਾੜ ਸਨ ਜਿਹੜੇ ਕਹਿੰਦੇ ਘੋਂਦੇ ਕਾਰੋਬਾਰੀ ਸਨ ਇੱਕ ਰਾਤ ਦੇ ਵਿੱਚ ਰੇੜੀਆਂ ਲਾਉਣ ਵਾਲੇ ਸਿਗਰਟਾਂ ਵੇਚਣ ਵਾਲੇ ਆ ਖੋਖੇ ਲਾਉਣ ਵਾਲੇ ਬੰਦੇ ਉਹਨਾਂ ਦੇ ਘਰਾਂ ਚ ਵੜੇ ਉਹਨਾਂ ਦੇ ਘਰਾਂ ਚ ਵੜ ਕੇ ਧੀਆਂ ਭੈਣਾਂ ਦੀਆਂ ਬੇਬਤੀਆਂ ਕੀਤੀਆਂ ਵੱਡੇ ਵੱਡੇ ਜਿਹੜੇ ਏਅਰ ਮਾਰਸ਼ਲ ਅਰਜਨ ਸਿੰਘ ਵਰਗੇ ਆ ਜਿਨ੍ਹਾਂ ਨੇ ਦੇਸ਼ ਦੀ ਸੇਵਾ ਕੀਤੀ ਜਿਨ੍ਹਾਂ ਨੂੰ ਅਣਗਿਣਤ ਮੈਡਲ ਮਿਲੇ ਉਹਨਾਂ ਦੇ ਘਰ ਦੇ ਵਿੱਚ ਜਦੋਂ ਭੀੜ ਵਣ ਲੱਗੀ ਉਹਨਾਂ ਗੋਲੀ ਚਲਾਈ ਅੱਗਿਓਂ ਤੇ ਪੁਲਿਸ ਆਈ ਪੁਲਿਸ ਉਹਨਾਂ ਦਾ ਅਸਲਾ ਜ਼ਬਤ ਕਰਕੇ ਲੈ ਗਈ ਵੀ ਭੀੜ ਵਾਸਤੇ ਇਹ ਸੌਖਾ ਹੋਵੇ ਵੀ ਤੁਹਾਡੇ ਘਰ ਵੜ ਜਾਣਾ ਸੋ ਇਹ ਗੱਲ ਸਮਝ ਲਈਏ ਗੁਲਾਮਾਂ ਦੀ ਜ਼ਿੰਦਗੀ ਤੇ ਦੂਜਿਆਂ ਦੀ ਜ਼ਿੰਦਗੀ 'ਚ ਫਰਕ ਹੁੰਦਾ ਹੈ ਆਰਾਮ ਰਹੀਮ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਹੈ ਜਿਹਦੇ ਤੇ ਬਲਾਤਕਾਰ ਦਾ ਇਲਜ਼ਾਮ ਹੈ ਜਿਹਦੇ ਤੇ ਬੰਬ ਧਮਾਕੇ ਦਾ ਜਿਹੜਾ ਮੌੜ ਬੰਬ ਧਮਾਕਾ ਹੋਇਆ ਜਿੱਥੇ 6 ਬੱਚੇ ਮਾਰੇ ਗਏ ਆ ਉਹ ਬੰਬ ਧਮਾਕਾ ਉਹ ਬਾਂਬੇ ਦੇ ਡੇਰੇ ਤੇ ਬਣਿਆ ਉਸ ਰਾਮ ਰਹੀਮ ਨੂੰ ਸਾਲ ਦੇ ਵਿੱਚ 6 ਵਾਰੀ ਪਰੋਲ ਮਿਲ ਜਾਂਦੀ ਹੈ ਤੇ ਸਿੱਖਾਂ ਨੂੰ 30-30 ਸਾਲ 35-35 ਸਾਲ ਹੋ ਗਏ ਨੇ ਸਜ਼ਾਵਾਂ ਪੂਰੀਆਂ ਕਰਕੇ ਇਹਨਾਂ ਨੂੰ ਅਜੇ ਵੀ ਪਰੋਲ ਨਾ ਛੱਡੋ ਇਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣ ਕੋ ਮਾਂ ਮਰ ਜਾਵੇ ਨਾ ਕਿਸੇ ਬੰਦੀ ਸਿੰਘ ਦੀ ਉਹਨੂੰ ਅੱਧੇ ਘੇਟੇ ਲਈ ਰਿਹਾਈ ਨਹੀਂ ਦਿੰਦੇ ਸੋ ਅੱਜ ਇੱਥੇ ਆਪਾਂ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਏ ਹਾਂ ਮੈਂ ਬਹੁਤ ਰੇੜੀ ਹਾਂ ਉਹਨਾਂ ਲੋਕਾਂ ਦਾ ਜਿਹੜੇ ਇੱਥੇ ਆਉਂਦੇ ਨੇ ਆਪਣਾ ਸਮਾਂ ਕੱਢ ਕੇ ਇਹਨਾਂ ਸਿੱਖਾਂ ਦੀ ਬੇਸ਼ੱਕ ਸਾਡੀ ਕਿਸੇ ਦੀ ਰਿਸ਼ਤੇਦਾਰੀ ਨਹੀਂ ਕਿਸੇ ਨਾਲ ਪਰ ਅਸੀਂ ਕੌਮੀ ਸਾਂਝ 'ਚੋਂ ਕੌਮੀ ਦਰਦ 'ਚੋਂ ਆ ਰਹੇ ਹਾਂ ਕੌਮੀ ਸਾਂਝ ਕੀ ਹੈ ਇਹਨਾਂ ਦੀ ਵੀ ਕੋਈ ਸਾਂਝ ਨਹੀਂ ਸੀ ਜਿਨ੍ਹਾਂ ਦੇ ਬੈਂਤੇ ਦੇ ਜਿਨ੍ਹਾਂ ਦੇ ਘਰਾਂ 'ਚ ਚੁੱਕ ਚੁੱਕ ਕੇ ਪੁੱਤ ਮਰਵਾਏ ਭਾਈ ਤਾਰੇ ਦੀ ਭਾਈ ਦਲਾਵਰ ਸਿੰਘ ਹੋਣਾ ਦੇ ਕਪੂਆ ਦੇ ਪੁੱਤ ਜਾਂ ਮਾਮੇ ਦੇ ਪੁੱਤ ਨਹੀਂ ਸਨ ਉਹ ਸਾਂਝ ਕੀ ਹੈ ਸਿੱਖ ਹੋਣ ਦੇ ਨਾਤੇ ਅਸੀਂ ਸਾਰੇ ਭਰਾ ਆ ਸਾਡੀ ਇੱਕ ਕੌਮੀ ਸਾਂਝ ਹੈ ਧਰਮ ਦਾ ਸਾਡਾ ਰਿਸ਼ਤਾ ਹੈ ਭੈਣ ਭਰਾਵਾਂ ਦਾ ਸੋ ਇਸ ਕਰਕੇ ਅਸੀਂ ਇੱਕ ਦੂਜੇ ਦਾ ਦਰਦ ਸਮਝਦੇ ਤੇ ਜੇ ਅੱਜ ਅਸੀਂ ਦਰਦ ਸਮਝਦੇ ਹਾਂ ਮੈਂ ਇੱਕ ਗੱਲ ਇੱਥੋਂ ਦੇ ਪ੍ਰਬੰਧਕਾਂ ਨੂੰ ਵੀ ਕਹਿਣਾ ਚਾਹੁੰਦਾ ਇੱਥੇ ਸਾਰੀ ਆਈ ਸੰਗਤ ਨੂੰ ਵੀ ਕਹਿਣਾ ਚਾਹੁੰਦਾ ਮੋਰਚੇ ਪਹਿਲਾਂ ਵੀ ਬਹੁਤ ਲੱਗੇ ਆ ਬਰਗਾੜੀ ਦਾ ਵੱਡਾ ਮੋਰਚਾ ਲੱਗਾ ਸੰਗਤਾਂ ਦੇ ਹੱਥ 'ਚ ਨਿਰਾਸ਼ਾ ਲੱਗੀ ਉਸ ਤੋਂ ਬਾਅਦ ਕਈ ਮੋਰਚੇ ਲੱਗੇ ਇੱਥੋਂ ਤੱਕ ਵੀ ਦਿੱਲੀ ਦਾ ਮੋਰਚਾ ਲੱਗਾ ਜਿਨ੍ਹਾਂ ਨੌਜਵਾਨਾਂ ਦੇ ਸਿਰ ਵਸੇਰੋਂ ਮੋਰਚਾ ਲੱਗਾ ਸੀ ਜਿਨ੍ਹਾਂ ਨੇ ਪੰਜਾਬ 'ਚੋਂ ਕੱਢ ਕੇ ਦਿੱਲੀ ਪਹੁੰਚਾਇਆ ਸੀ ਉਹਨਾਂ ਨੌਜਵਾਨਾਂ ਨੂੰ ਸਟੇਜਾਂ ਤੋਂ ਧੱਕੇ ਮਾਰੇ ਗਏ ਦੀਪ ਸਿੱਧੂ ਜਿਹਨੇ ਪੰਥ ਦੀ ਖਾਤਰ ਜਿਹਨੇ ਪੰਜਾਬ ਦੀ ਖਾਤਰ ਆਪਣਾ ਲਹੂ ਡੋਲਿਆ ਜਿਹੜਾ ਸ਼ਹੀਦ ਹੋ ਗਿਆ ਜਿਹਨੂੰ ਹਕੂਮਤ ਨੇ ਧੋਖੇ ਨਾਲ ਸ਼ਹੀਦ ਕੀਤਾ ਉਸ ਨੂੰ ਸਟੇਜਾਂ ਦੇ ਉੱਤੋਂ ਗਦਾਰ ਕਿਹਾ ਗਿਆ ਜਦੋਂ ਦਿੱਲੀ ਮੋਰਚਾ ਲੱਗਾ 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਹਾੜਾ ਹੁੰਦਾ ਹੈ 10 ਦਸੰਬਰ ਨੂੰ ਇਹਨਾਂ ਨੇ ਉੱਥੇ ਮਨੁੱਖੀ ਅਧਿਕਾਰ ਦਿਹਾੜਾ ਮਨਾਇਆ ਅਗਰਾਹਾਂ ਨੇ ਅਗਰਾਹਾਂ ਬਹੁਤੇ ਇੱਥੇ ਭੁਲੇਖੇ ਚ ਨੇ ਵੀ ਅਗਰਾਹਾਂ ਸਿੱਖ ਹੈ ਤੁਸੀਂ ਉਹਦੀ ਕਰਤੂਤ ਵੇਖੋ 10 ਤਰੀਕ ਨੂੰ ਉਹਨੇ ਮਨੁੱਖੀ ਅਧਿਕਾਰ ਦਿਹਾੜਾ ਮਨਾਇਆ ਜਿਹੜੇ ਨਕਸਲੀ ਅੰਦਰ ਦਿੱਤੇ ਹੈ ਉਹਨਾਂ ਦੇ ਸਕਾਲਰ ਜਿਹੜੇ ਨਕਸਲੀਆਂ ਦੇ ਹੱਕ 'ਚ ਲਿਖਣ ਵਾਲੇ ਜਿਨ੍ਹਾਂ ਨੂੰ ਜੇਲ੍ਹ ਹੋਈ ਆ ਉਹਨਾਂ ਸਾਰਿਆਂ ਦੇ ਤਸਵੀਰਾਂ ਉੱਥੇ ਲਾਈਆਂ ਗਈਆਂ ਮਨੁੱਖੀ ਅਧਿਕਾਰ ਦਿਹਾੜੇ ਤੇ ਪੰਜਾਬ ਦੀ ਜਥੇਬੰਦੀ ਅਗਰਾਹਾਂ ਉਹਨੂੰ ਮੰਨਣ ਵਾਲੇ ਸਿੱਖ ਨੇ ਕਈ ਵਿੱਚੋਂ ਅਮਰਧਾਰੀ ਸਿੱਖ ਨੇ ਉੱਥੇ ਸ਼ਰਮ ਨਾ ਆਈ ਕਿਸੇ ਨੂੰ ਜਦੋਂ ਉੱਥੇ ਇੱਕ ਵੀ ਬੰਦੀ ਸਿੰਘ ਦੀ ਤਸਵੀਰ ਨਾ ਲਾਈ ਗਈ ਹੁਣ ਤੁਸੀਂ ਮੈਨੂੰ ਦੱਸੋ ਵੀ ਉਹਨਾਂ ਬੰਦਿਆਂ ਦੇ ਅੱਜ ਵੀ ਆਪਾਂ ਪਿੱਛੇ ਲੱਗੇ ਆ ਉਸ ਸਟੇਜ ਤੇ ਕੀ ਕੁਝ ਵਾਪਰਿਆ ਹੈ ਇਹ ਸਾਨੂੰ ਪਤਾ ਉੱਥੇ ਸਿੱਖਾਂ ਨੇ ਆਪਣੀ ਇੱਕ ਦੇ ਜੋਰ ਨਾਲ ਹਰਿਆਣਾ ਲਗਾ ਕੇ ਉੱਥੇ ਪਹੁੰਚਾਇਆ ਜਦੋਂ 26 ਜਨਵਰੀ ਨੂੰ ਝੰਡਾ ਚੜਾ ਦਿੱਤਾ ਹੁਣ ਦੱਸੋ ਕੀ ਏਡਾ ਗ੍ਰਾਹ ਸੀ ਭਾਈ ਹੁਣ ਲੱਗਦਾ ਨਾ ਆਪਾਂ ਨੂੰ ਉਦੋਂ ਸਾਰੇ ਹੀ ਆਪਾਂ ਖਰਾਬ ਹੋ ਗਏ ਸਨ ਇਸ ਕਰਕੇ ਆਪਾਂ ਸਹਿਜ ਚ ਰਹਿ ਕੇ ਸੋਚਿਆ ਕਰੀਏ ਜਿਹੜਾ ਆਪਣੇ ਕੌਮ ਦੇ ਹਿੱਤਾਂ ਲਈ ਕੋਈ ਘਰੋਂ ਨਿਕਲਦਾ ਹੈ ਜਿਹੜਾ ਕੌਮ ਦੀ ਆਵਾਜ਼ ਚੁੱਕਦਾ ਹੈ ਇੱਕ ਮਿੰਟ ਦੇ ਵਿੱਚ ਉਹਨੂੰ ਗਦਾਲੀਆ ਸਰਟੀਫਿਕੇਟ ਨਾ ਦੇ ਦਿਆ ਕਰੀਏ।
क्योंकि देखो बहुत समय बाद सानू दीप सिद्धू वर्गे आगू मिलते हैं, पर असि करते की है, असि उन्हां दी पैर पैर ते प्रीख्या लैने, उहदा नतीजा की निकलता, साडा नौजवान दिल्लीओं उहदा धोखे ना मार दिता और उहदा कुछ बनिया कुछ नहीं बनिया। सो सानू एक गल होर समझनी चाहीदी है, अज समा वो आ गया जे ते गल करनी है बंदी सिंघां नूं छुडाउण दी ते मसले दी जड़ तक नहीं पहुंचना ते फिर ये चक्कर व्यू है जिहदे च फस के रहांगे, कदी बाहर नहीं आ सकदे। ते जे गल करांगे गुलामी दी, जे गल करांगे आजादी लैण दी, जे गल करांगे अपने राज दी प्राप्ति दी, ते एक वारी ते तंगी आऊगी, एक वारी संघर्ष लंबा करना पऊगा, सिर देने पैणगे। मैं अगे बड़िया थावां ते गल कीती है, मैं इत्थे वी कर दिंना, गोल गोल गल्लां मैनूं करनियां नहीं आउंदियां। देखो राज बिना नह धर्म चले है, धर्म बिना सब दले मले, कोई किसी को राज ना दे है, जो ले है निजबल से। यह भी गल उन्नी जरूरी है, राज किसी को थाली च धरके नहीं दिंदा, किसी को वाधू भी पिया होवे तां भी नहीं दिंदा। सानू अपना राज लड़के लैना पैना है, ते जिन्ना चिर राज नहीं लैंदे उन्ना चिर सिखां दे बच्चे ਇਹ ਹਿੰਦੁਸਤਾਨ ਦੀ ਜਿਹੜੀ ਪਿੰਜਰਾ ਬਣਾਇਆ ਸਿੱਖਾਂ ਵਾਸਤੇ ਨਾ, ਇਹਦੇ ਚ ਤੜਫ ਤੜਫ ਕੇ ਮੰਨਗੇ ਕੋਈ ਨਹੀਂ ਰੋਕ ਸਕਦਾ, ਤੇ ਰਾਜ ਦੀ ਪ੍ਰਾਪਤੀ ਕਰਾਂਗੇ, ਕੱਖ ਖਾ ਲਵਾਂਗੇ, ਰੁੱਖੀ ਖਾ ਲਵਾਂਗੇ, ਪਰ ਗੈਰਤ ਦੇ ਅਣਖ ਦੀ ਖਾਵਾਂਗੇ। ਇਹ ਕਈ ਪੁੱਛਦੇ ਵੀ ਤੁਹਾਨੂੰ ਪੋਰਟ ਨਹੀਂ ਲੱਗਦੀ ਜੀ, ਤੁਹਾਨੂੰ ਬੰਦਰਗਾਹ ਨਹੀਂ ਲੱਗਦੀ, ਤੁਹਾਨੂੰ ਆਹ ਨਹੀਂ ਲੱਗਦਾ, ਤੁਸੀਂ ਵਪਾਰ ਕਿੰਨਾ ਕਰੋਗੇ? ਮੇਰਾ ਇੱਕੋ ਹੀ ਜਵਾਬ ਹੁੰਦਾ ਹੈ, ਪਿੰਜਰੇ ਦੇ ਵਿੱਚ ਪਏ ਕਿਸੇ ਸ਼ੇਰ ਨੂੰ ਤੁਸੀਂ ਇਹ ਪੁੱਛੋ ਵੀ ਬਾਹਰ ਨਿਕਲ ਕੇ ਕਿਹੜੇ ਇਲਾਕੇ 'ਚ ਜਾਏਗਾ, ਕਿਹੜੇ ਇਲਾਕੇ 'ਚ ਜਾ ਕੇ ਸ਼ਿਕਾਰ ਕਰੇਗਾ, ਕੀ ਕਰੇਗਾ, ਕਿੰਨਾ ਲੜੇਗਾ? ਇਹ ਸਵਾਲ ਭਵਿੱਖ ਦੇ ਨੇ, ਅਸੀਂ ਜਵਾਬ ਦੇਣੀ ਹੈਗੇ ਇਹਨਾਂ ਦੇ। ਪਿੰਜਰੇ 'ਚ ਪਈ ਕਿਸੇ ਕੌਮ ਨੂੰ ਇਹ ਸਵਾਲ ਨਹੀਂ ਕੀਤਾ ਜਾ ਸਕਦਾ। ਦੁਨੀਆ ਦੇ ਉੱਤੇ ਆਜ਼ਾਦੀ ਦੇ ਸੰਘਰਸ਼ ਚੱਲ ਰਹੇ ਨੇ, ਫਲਸਤੀਨ ਦੀ ਆਜ਼ਾਦੀ ਦਾ ਸੰਘਰਸ਼ ਚੱਲਦਾ ਹੈ, ਖੱਬੇ ਪੱਖੀ ਸਾਰੇ ਉਹਨਾਂ ਦੀ ਮੈਚ ਨੇ, ਆ ਜਿਹੜੇ ਕਾਮਰੇਡ ਨੇ ਦੁਨੀਆ ਭਰ ਦੇ, ਇਹ ਸਾਰੇ ਫਲਸਤੀਨ ਦੀ ਮੈਚ ਨੇ। ਇਹ ਕਦੀ ਫਲਸਤੀਨੀਆਂ ਨੂੰ ਨਹੀਂ ਪੁੱਛਦੇ ਵੀ ਇੱਥੇ ਰਾਜ ਆਊਗਾ ਤੁਸੀਂ ਕਿਵੇਂ ਚਲਾਓਗੇ, ਸਮੁੰਦਰ ਤੇ ਉੱਥੇ ਵੀ ਕੋਈ ਨਹੀਂ ਲੱਗਦਾ, ਇੱਥੇ ਰਾਜ ਆਊਗਾ ਤੁਸੀਂ ਧਰਮ ਦਾ ਰਾਜ ਕਰੋਗੇ ਜਾਂ ਤੁਸੀਂ ਇੱਥੇ ਡੈਮੋਕ੍ਰੇਸੀ ਲੈ ਕੇ ਆਓਗੇ। ਸੋ ਇਸ ਕਰਕੇ ਸਾਨੂੰ ਇਹ ਸਮਝਣ ਦੀ ਲੋੜ ਹੈ ਖਾਲਸਾ ਜੀ, ਇਹ ਸਵਾਲ ਸਾਨੂੰ ਕਿਉਂ ਹੁੰਦੇ ਨੇ, ਇਹ ਖੱਬੇ ਪੱਖੀ ਸੱਜੇ ਪੱਖੀ ਹਿੰਦੁਸਤਾਨ ਦੇ ਵਿੱਚ ਹੁਣੇ ਰਾਹੁਲ ਗਾਂਧੀ ਯਾਤਰਾ ਕੱਢ ਕੇ ਹਟਿਆ ਜੀ ਭਾਰਤ ਜੋੜੋ ਯਾਤਰਾ। ਭਾਰਤ ਜੋੜੋ ਯਾਤਰਾ ਦਾ ਅਰਥ ਕੀ ਹੈ? ਭਾਰਤ ਜੁੜਿਆ ਕਿਵੇਂ ਹੈ? ਜਦੋਂ ਸਿੱਖਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਵੰਡ ਦੇ ਵੇਲੇ ਪਾਕਿਸਤਾਨ ਨਾ ਜਾਓ ਤੇ ਤੁਸੀਂ ਇੱਧਰ ਆਓ, ਤੁਹਾਨੂੰ ਨਾਰਥ ਇੰਡੀਆ ਉੱਤਰੀ ਭਾਰਤ ਦੇ ਵਿੱਚ ਇੱਕ 100 ਵਰਨ ਖਿੱਤਾ ਆਜ਼ਾਦ ਕੀਤਾ ਦੇਵਾਂਗੇ।